ਚਾਗੇ ਦਾ ਨਾ ਪੂਰਾ ਹੁੰਦਾ ਤੇਰੀ ਘਰ ਵਾਲੇ ਦੀ ਕਮਾਈ ਨਾਲ ਜਿਹੜੀ ਉਹ ਘਲਦਾ ਵਾ ਤੇ ਵਿਛੋੜੇ ਤੁਸੀਂ ਮਾਵਾ ਧੀਆਂ ਝਾਕਣ ਡੀਆਂ ਉਹ ਪ੍ਰਦੇਸ਼ਾਂ 'ਚ ਬੈਠਾ ਤੇ ਐਸ਼ ਕੌਣ ਕਰਨ ਡਿਆ ਇਹ ਤੇ ਤੂੰ ਤੇਰੇ ਦਿਮਾਗ ਨੂੰ ਤੇ ਮੈਂ ਲੱਗਦਾ ਉਲੀ ਲੱਗੀ ਆ ਸੋਚ ਲੈ ਅਜੇ ਵੀ ਦਵਿੰਦਰ ਦੀਆਂ ਗੱਲਾਂ ਸੱਚੀਆਂ ਵਾ ਨਹੀਂ ਭਲਾ ਬੀਜੀ ਨਾਲ ਗੱਲ ਕਰਕੇ ਭਲਾ ਕੀ ਕਹਿੰਦੇ ਆ ਵੇਖੀ ਨਾ ਕਰ ਮੌਕਾ ਸਾਂਭੀਦਾ ਹੋਈਦਾ ਵਾ ਵੇਖੋ ਦੀਦੀ ਕੱਲ ਨੂੰ ਅਸੀਂ ਵੀ ਆਪਣੇ ਬੱਚੇ ਦਾ ਸੋਚਣਾ ਵਾ ਇੰਨੇ ਖਰਚੇ ਨਹੀਂ ਚੁੱਕੇ ਜਾਂਦੇ ਫਿਰ ਵੀ ਅਸੀਂ ਉਹਨੂੰ ਮਾਂ ਮਿੱਟਰ ਹੀਗੀ ਲੋੜ ਤੋਂ ਵੱਧ ਅਸੀਂ ਉਹਨੂੰ ਪੜਾਇਆ ਵਾ ਅਸੀਂ ਉਹਨੂੰ ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੱਤੀ ਵਿਛੋੜੇ ਵੀ ਉਹ ਹੀ ਝੱਕਣ ਡਿਆ ਵਾ ਆਪਣੇ ਪਰਿਵਾਰ ਤੋਂ ਦੂਰ ਅਸੀਂ ਕੀ ਕਰਨ ਡਏ ਆ ਇਸ ਘਰ ਦੇ ਵਿੱਚ ਸਿਰਫ ਦੋ ਟਾਈਮ ਦੀ ਰੋਟੀ ਖਾਂਦੇ ਆ ਸਾਡਾ ਕੀ ਬਣ ਡਿਆ ਵਾ ਕਰਨ ਜੀ ਨੇ ਕਿੱਦਾਂ ਦੀ ਗੱਲ ਕਰਤੀ ਹੈ ਤੂੰ ਇਹਨਾਂ ਪਤਾ ਵੀ ਉਹਨਾਂ ਬੁਲਾਇਆ ਤੇ ਮੈਂ ਅੱਜ ਵਿਆਹ ਜਾਣਾ ਇੱਥੇ ਸਾਰਾ ਦਿਨ ਇਹਨਾਂ ਕਿੰਨਾ ਮੱਥਾ ਮਾਰਦੇ ਵੀ ਪੁੱਤ ਪੜ੍ਹ ਲੈ ਉਹਨਾਂ ਕੁਛ ਨਹੀਂ ਦੇਣਾ ਤੇ ਜਿਹੜਾ ਉੱਡਿਆ ਫਿਰਦਾ ਨਾ ਮੇਰੇ ਸਿਰ ਤੇ ਖੰਭਾ ਤੇ ਉਹ ਤਾਂ ਮੈਂ ਲਿਆ ਰੋਟੀ ਤੂੰ ਕਹੀ ਆ ਪਹਿਲਾਂ ਮੈਨੂੰ ਇਹ ਗੱਲ ਦੱਸ ਉਹ ਕੌਣ ਹੁੰਦੀ ਆ ਵੀ ਸੁੱਖ ਨੂੰ ਇਦਾਂ ਬੋਲਣ ਵਾਲੀ ਵੀ ਅਸੀਂ ਉਹ ਭਰਾ ਤਾਂ ਲਿਖਾਤਾ ਵਾ ਜਦੋਂ ਸੁੱਖ ਇੱਥੇ ਆਈ ਸੀ ਨਾ ਉਹਨਾਂ ਨੇ ਘਰ ਵੀ ਵੇਚ ਕੇ ਪੈਸੇ ਇੱਥੇ ਆਏ ਸਾਰੇ ਉਹ ਵੀ ਘਰ ਵਿੱਚ ਹੀ ਖਰਚੇ ਆ ਤੇ ਜੇ ਹੁਣ ਥੋੜੇ ਬਹੁਤੇ ਲੱਗੇ ਆ ਝੋਲ ਚੀਕਾਂ ਨਿਕਲ ਲੱਗੀਆਂ ਇਹਨਾਂ ਦੀਆਂ